टीवी देख रहे सारे दर्शकों का स्वागत है। मैं रूप दोस्तों लेके हाजिर हाँ थोड़ा अपना प्रोग्राम स्मार्ट किड्स। कहते हैं जी बेटियां अल्लाह की रहमत होती हैं और रहमत जितनी भी ज्यादा हो बेशुमार हो उसका हिसाब नहीं देना पड़ता। जिस तरह की असली अज का जरा समा है वह जड़िया बेटियां आ उन्होंने काफ़ी डोमीनेट किया जाता है, काफ़ी पिछे धकेलिया जाता है। योजा माहौल इतने बनया हुआ है कि लोग जोड़े ने ज़्यादा डिमांड जी करते हैं कि साढ़े घर में एक बेटा ही जन्म लेवे बेटी नहीं, पर उन्होंने जी सोच आज इस प्रोग्राम के राही नकारा। तो जिमें कि कहें कि लड़के जड़े आ उ तरक्की करते हैं पर यह गलत है। जड़िया लड़कियां ने अपने मापिया का जो सिर आ ज्यादा उच्चा कर दिया ने ते उन्हां नूं ज्यादा गर्व जड़ा फील करवा दिया ने। अजे ही एक बच्ची असी अज अपने इस प्रोग्राम दे विच लेके आए हैं जिन्हें अपने माँ बाप नूं 8 साल की उम्र विच ही मतलब इन्ना फेमस या इन्ना प्राउड फील करवाया है जो शायद एक 25 तो 30 साल का जो लड़का वह भी नहीं करवा सकता सीगा। ते सो दोस्तों आओ अज असी तुहानूं रूबरू करते हाँ जी अज दे जिहड़ा साडा हुनर आ जिहड़ा असी तुहाडे रूबरू करना आए हैं जी। एक बच्ची आ 8 साल की उम्र आ उहदी पर 8 साल की उम्र के बॉक्सिंग चैंपियन बन चुकी आ, गोल्ड मैडलिस्ट बन चुकी आ। जिहड़ी उम्र के जिहड़ी एक बच्चा आ वह गुड्डियां पटोलिया नाल खेलदा आ वह उस उम्र के बड़िया नालों भी ज़्यादा जिहड़े जिहड़े वड्डे ने साडे लड़के उन्हां नालों भी ज़्यादा जिहड़ा आ वह नाम कमा चुकी आ जी। आओ असीं गल करदे हाँ अज के असीं अपने खास मेहमान दे नाल जी जिन्हां का नाम है लवलीन। लवलीन जी तुहाडा स्वागत है साडे प्रोग्राम दे विच। धन्यवाद। लवलीन पहला तो मैं थानू पूछना चाहती हाँ कि जिहड़ी तुसी बॉक्सिंग विच इस लाइन के आए हो वो लाइन के थानू तुसी अपनी थोड़ी सोच बनी सी या फिर जिदा कि जिहड़े पेरेंट्स ने थोड़े मम्मी या पापा उन्हां दा सीगा सुपना कि तुसी बॉक्सिंग लाइन के आओ? जिंदा कि पहला मेरे मम्मा ने 5 साल तो मैनू स्टार्ट किया खिलाना तो फिर मेरा मन किया तो मैं स्टार्ट की बॉक्सिंग। ओके पहला मतलब जाने कि थोड़े मम्मा जड़े सीगे उन्होंने तुहानू इस लाइन दे विच पहला जाने कि लियांदा आ, पहला थोड़ा मन की सीगा मतलब थोड़ा कोई होर गेम नहीं थानू पसंद आई? नहीं कदे नहीं कुछ नहीं खेडे। जिदा थोड़ी उम्र के जिहड़ियां बच्चियां आ वह तो गुड्डियां पटोलियां नाल खेडदियां होर गेम जिहड़ियां आ वह खेडदियां ने, लुकड़ मिटी हो गई वह खेडदियां ने। तुसी कदे इदां दा कुछ नहीं आ कीता जां थोड़ा मन नहीं कीता कि बच्चियां नाल वह छोटी छोटी गेम खेडी? ओके पहला तो थोड़ा मन बन के तुसी इस लाइन दे विच आना आ जी। अच्छा तो जिवें कि मैनू पता लगा है कि तुसी गोल्ड मैडल जिहड़े आ जीते हुए ने, तुसी दस सकदे हो कि कित्थे कित्थे जीते ने गोल्ड मैडल, कित्थे कित्थे जा चुके हो तुसी? पहला मैं साउथ च गई सी, फिर उस तो बाद गई सी हरियाणा, उस तो बाद फिर मैं हैदराबाद भी जा चुकी हो तुसी ना? हैदराबाद और फिर इंटरनेशनल च गई सी, नेपाल, पटियाला ता थाईलैंड। ओके थाईलैंड ते किवें दा थानू लगा उत्थे जाके जो थाईलैंड तुसी गए आ ते किदां दा लगा खाना भी बहुत वधिया सीगा? ओ अच्छा ते खान विच तुहानू की पसंद आया उत्थे? उत्थे जिंदा फास्ट फूड ही सीगा। फास्ट फूड? फास्ट फूड च की पसंद है? फास्ट फूड च बहुत कुछ होता है, फ्रेंच फ्राइज होते हैं, बर्गर, पिज़्ज़ा, फ्रेंच फ्राइज, बर्गर एंड जूस। ओके फ्रेंच फ्राइज पसंद है जी। ते हॉबीज की ने थोड़ियाँ, मतलब एक तो थोड़ी एक गेम हो गई है, गेम तो इलावा थोड़ी कुछ हॉबीज होनी है, हॉबीज केड़ियाँ केड़ियाँ ने? डांस, वाह, फ्रेंच एंड मूवी देखना पसंद है? Yes. अच्छा रीसेंट तुसी केड़ी मूवी देख के आए हो? हाउसफुल 4 एंड कालाशा काला एंड छड़ा। ओके ते छड़े विच वैसे मूवी च कौन कौन सी हीरो? दलजीत। ओके हीरोइन? अच्छा ते हाउसफुल 4 च? हाउसफुल च अजय, अजय कुमार। लवली हुण मैनूं इह दस्सो कि तुहाडी हॉबीज़ किहड़ियां किहड़ियां ने? फ्रेंच क्लासेस, डांस, म्यूजिक। ओके म्यूजिक सुनना पसंद है या गाना भी पसंद है? म्यूजिक सुनना सुनना। ओके केहड़े गाने पसंद है, पंजाबी या हिंदी?
ਪੰਜਾਬੀ ਹਿੰਦੀ ਹਿੰਦੀ ਇੰਗਲਿਸ਼ ਆਲਸੋ ਓਕੇ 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 ਲਵਲੀਨ ਵੈਸੇ ਆਪਾਂ ਤੁਹਾਨੂੰ ਸਿਰਫ ਲਵਲੀਨ ਹੀ ਬੁਲਾ ਰਹੇ ਹਾਂ ਤੁਹਾਡਾ ਫੁੱਲ ਨੇਮ ਕੀ ਆ ਲਵਲੀਨ ਕਲੇਅਰ ਲਵਲੀਨ ਕਲੇਅਰ ਓਕੇ ਤੇ ਆਪਣੇ ਮੰਮਾ ਪਾਪਾ ਨਾਲ ਤੁਸੀਂ ਰਹਿੰਦੇ ਹੋ ਤੇ ਕਿੱਥੇ ਕਿੱਥੇ ਰਹਿੰਦੇ ਹੋ ਤੁਸੀਂ ਤੁਹਾਡਾ ਘਰ ਕਿੱਥੇ ਆ ਪਰਸਨਲ ਨੂਰਪੁਰ ਧੋਬੜੀ ਰੋਡ ਓਕੇ ਉਹ ਪਿੰਡ ਆ ਤੁਹਾਡਾ ਉੱਥੇ ਰਹਿੰਦੇ ਆ ਜਾਂ ਫਿਰ ਤੁਸੀਂ ਹੁਣ ਪਹਿਲਾਂ ਤਾਂ ਉੱਥੇ ਰਹਿੰਦੇ ਸੀ ਜਾਂ ਹੁਣ ਵੀ ਉੱਥੇ ਰਹਿੰਦੇ ਹੋ ਪਹਿਲਾਂ ਉੱਥੇ ਰਹਿੰਦੇ ਸੀ ਹੁਣ ਹੋਰ ਕਿਤੇ ਰਹਿੰਦੇ ਹੁਣ ਕਿਤੇ ਰਹਿੰਦੇ ਆ ਹੁਣ ਸੀਆਰਪੀਐਫ ਜਲੰਧਰ ਓਕੇ ਜਲੰਧਰ ਦੇ ਰਹਿਣ ਵਾਲੇ ਹੋ ਓਕੇ ਤੇ ਸਕੂਲ ਕਿਹੜੇ ਸਕੂਲ ਪੜ੍ਹਦੇ ਹੋ ਦਾ ਨੋਬਲ ਸਕੂਲ ਦਾ ਨੋਬਲ ਸਕੂਲ ਫਰੈਂਡਸ ਕਿੰਨੇ ਕਿੰਨੇ ਨੇ 6 ਫਰੈਂਡ ਆ ਬਸ ਹੋਰ ਕੋਈ ਨਹੀਂ ਤੇ ਉਹ ਵੀ ਇਸੇ ਲਾਈਨ ਦੇ ਵਿੱਚ ਹੈ ਤੁਹਾਡਾ ਜਾਂ ਫਿਰ ਉਹ ਕੁਝ ਹੋਰ ਗੇਮ ਕਰਦੇ ਨੇ ਕਈ ਤਾਂ ਫਰੈਂਡਸ ਬਾਕਸਿੰਗ ਚ ਕਈ ਦੂਸਰੇ ਵੀ ਆ ਅੱਛਾ ਮੈਨੂੰ ਬਾਕਸਿੰਗ ਬਾਰੇ ਦੱਸੋ ਜਦੋਂ ਤੁਸੀਂ ਕਿਸੇ ਨੂੰ ਮਾਰਦੇ ਆ ਉਹਦੇ ਵਿੱਚ ਤਾਂ ਤੁਹਾਡੇ ਚੋਟ ਆਉਂਦੀ ਆ ਜਾਂ ਸਾਹਮਣੇ ਵਾਲੇ ਦੀ ਚੋਟ ਆਉਂਦੀ ਆ ਤਾਂ ਹਾਲੇ ਤੱਕ ਤਾਂ ਕਦੇ ਵੀ ਮੇਰੇ ਸੱਟ ਨਹੀਂ ਲੱਗੀ ਸਾਹਮਣੇ ਵਾਲੇ ਦੇ ਲੱਗੀ ਆ ਸਾਹਮਣੇ ਵਾਲੇ ਦੇ ਲੱਗੀ ਆ ਓਕੇ ਤੇ ਜਦੋਂ ਫਿਰ ਸਾਹਮਣੇ ਵਾਲੇ ਦੇ ਮਾਰਦੇ ਹੁੰਦੇ ਆ ਫਿਰ ਉਹ ਰੁੰਦਾ ਨਹੀਂ ਫਸਟ ਜਦੋਂ ਮੈਂ ਹਰਿਆਣੇ 'ਚ ਗਈ ਸੀ ਉਦੋਂ ਇੱਕ ਗੱਲ ਦੇ ਪੰਚ ਲੱਗਿਆ ਸੀ ਉਦੋਂ ਉਹਦੇ ਪੂਰੀ ਐਲਰਜੀ ਹੋ ਗਈ ਸੀ ਪੰਚ ਦੇ ਨਾਲ ਤਾਂ ਉਦੋਂ ਫਿਰ ਗੇਮ ਰੋਕਣੀ ਪਈ ਸੀ ਓਕੇ ਅੱਛਾ ਇੰਨੀ ਜ਼ੋਰ ਦੀ ਨਾ ਮਾਰਦਾ ਸੀ ਤੁਸੀਂ ਇੰਨਾ ਜ਼ੋਰ ਸ਼ਹਿਰ ਦੇ ਵਿੱਚ ਕੀ ਖਾਂਦੇ ਹੋ ਇੰਨੀ ਪਾਵਰ ਕਿੱਥੋਂ ਹੁੰਦੀ ਆ ਫਰੂਟਸ ਵੈਜੀਟੇਬਲਸ ਓਕੇ ਫਰੂਟਸ ਵੈਜੀਟੇਬਲ ਤੇ ਸਭ ਘਰ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਪਿਆਰ ਕੌਣ ਕਰਦਾ ਆ ਪਾਪਾ ਪਾਪਾ ਵੈਸੇ ਇਹ ਗੱਲ ਆ ਕਿ ਜਿਹੜੀਆਂ ਲੜਕੀਆਂ ਹੁੰਦੀਆਂ ਨਾ ਉਹ ਜ਼ਿਆਦਾਤਰ ਆਪਣੇ ਫਾਦਰ ਨਾਲ ਹੀ ਉਹਨਾਂ ਦੀ ਅਟੈਚਮੈਂਟ ਜਿਹੜੀ ਆਪਣੇ ਫਾਦਰ ਨਾਲ ਜ਼ਿਆਦਾ ਹੁੰਦੀ ਆ ਤੇ ਮਦਰ ਨਾਲ ਘੱਟ ਹੁੰਦੀ ਆ ਮੰਮਾ ਨਾਲ ਕਿਉਂ ਨਹੀਂ ਹੈਗੇ ਨਾ ਕਿੰਨਾ ਜ਼ਿਆਦਾ ਵੀ ਨਹੀਂ ਮਾਰਦੇ ਹੁੰਦੇ ਕਿ ਸਿਰਫ ਡਾਂਟਦੇ ਹੁੰਦੇ ਮਾਰਦੇ ਓਕੇ ਤੇ ਜਦੋਂ ਫਿਰ ਮੰਮਾ ਡਾਂਟਦੇ ਆ ਤਾਂ ਫਿਰ ਸ਼ਿਕਾਇਤ ਪਾਪਾ ਕੋਲ ਜਾਂਦੀ ਹੁੰਦੀ ਕਿ ਨਹੀਂ ਜਾਂਦੀ ਫਿਰ ਪਾਪਾ ਕੀ ਕਹਿੰਦੇ ਹੁੰਦੇ ਮੰਮਾ ਡਾਂਟਦੇ ਡਾਂਟਦੇ ਹੁੰਦੇ ਆ ਓਕੇ ਚਲੋ ਆ ਤੇ ਮਤਲਬ ਜਾਨੀ ਕਿ ਤੁਹਾਡੀ ਦੋਸਤੀ ਜ਼ਿਆਦਾ ਪਾਪਾ ਦੇ ਨਾਲ ਆ ਹਨਾ ਯੈਸ ਤੇ ਜਦੋਂ ਤੁਸੀਂ ਕਿਤੇ ਵੀ ਮਤਲਬ ਜਾਂਦੇ ਆ ਆਪਣੇ ਘਰ ਤੋਂ ਬਾਹਰ ਕੁਝ ਆਪਣਾ ਜਿਹੜਾ ਕੰਪੀਟੀਸ਼ਨ ਵਗੈਰਾ ਤੁਸੀਂ ਲੜਨ ਜਾਂਦੇ ਆ ਜਾਂ ਕਿਤੇ ਵੀ ਜਾਂਦੇ ਆ ਤਾਂ ਫਿਰ ਨਾਲ ਕੌਣ ਜਾਂਦਾ ਹੁੰਦਾ ਤੁਹਾਡੀ ਮੰਮਾ ਪਾਪਾ ਅੱਛਾ ਦੋਨੋਂ ਹੀ ਜਾਂਦੇ ਹੁੰਦੇ ਆ ਜਦੋਂ ਅਸੀਂ ਕਈ ਵਾਰ ਟੀਮ ਦੇ ਨਾਲ ਵੀ ਜਾਂਦੇ ਹੁੰਦੇ ਜਦੋਂ ਬਾਹਰ ਕਿਤੇ ਜਾਣਾ ਹੁੰਦਾ ਤਾਂ ਟੀਮ ਪੂਰੀ ਜਾਂਦੀ ਸਾਡੇ ਨਾਲ ਓਕੇ ਸਕੂਲ ਵੱਲੋਂ ਤੁਸੀਂ ਜਾਂਦੇ ਹੋ ਨਾ ਫਿਰ ਸਕੂਲ ਵਾਂਗੂ ਨਹੀਂ ਅਸੀਂ ਆਪਣੇ ਵੱਲੋਂ ਜਾਂਦੇ ਕਈ ਵਾਰ ਸਕੂਲੋਂ ਵੀ ਜਾਂਦੇ ਅੱਛਾ ਕਈ ਵਾਰ ਸਕੂਲ ਵੱਲੋਂ ਜਾਂਦੇ ਕਈ ਵਾਰ ਤੁਸੀਂ ਪਰਸਨਲੀ ਜਾਂਦੇ ਆ ਆਪਣੇ ਵੱਲੋਂ ਓਕੇ ਤੇ ਸਕੂਲ ਵੱਲੋਂ ਤੁਸੀਂ ਕਿਤੇ ਕਿਤੇ ਜਾ ਚੁੱਕੇ ਆ ਹੁਣ ਤੱਕ ਹਲੇ ਸਿਟੀ ਸਕੂਲ ਉੱਥੇ ਗਏ ਹਲੇ ਅੱਛਾ ਹਲੇ ਉੱਥੇ ਗਏ ਸੀਗੇ ਤੇ ਫਿਰ ਉੱਥੋਂ ਕੀ ਜਿੱਤ ਕੇ ਲੈ ਕੇ ਆਉਂਦਾ ਮੈਡਲ ਕਿਹੜਾ ਵਾਲਾ ਗੋਲਡ ਗੋਲਡ ਮੈਡਲ ਅੱਛਾ ਜਿੱਥੇ ਵੀ ਜਾਂਦੇ ਆ ਤੁਸੀਂ ਗੋਲਡ ਮੈਡਲ ਹੀ ਲੈ ਕੇ ਆਉਂਦੇ ਆ ਯੈਸ ਵਾਹ ਤੇ ਮੰਮਾ ਪਾਪਾ ਕਿੰਨਾ ਮਤਲਬ ਕਿੰਨਾ ਕਿ ਪ੍ਰਾਊਡ ਫੀਲ ਕਰਦੇ ਨੇ ਫੁੱਲ ਫੁੱਲ ਤੇ ਹੋਰ ਤੁਹਾਡੇ ਮਤਲਬ ਜਦ ਤੁਸੀਂ ਜਾਂਦੇ ਆ ਕਿਤੇ ਤੇ ਹੁਣ ਕਾਫੀ ਜਿੱਦਾਂ ਹੁਣ ਤੁਸੀਂ ਇਸ ਗੇਮ ਦੇ ਵਿੱਚ ਆ ਗਏ ਤਾਂ ਤੁਹਾਡੇ ਆਸ ਪਾਸ ਦੇ ਜਿਹੜੇ ਰਹਿੰਦੇ ਨੇ ਨੇਬਰਸ ਨਹੀਂ ਹੁੰਦੇ ਤੇ ਉਹ ਤਾਂ ਫਿਰ ਕਾਫੀ ਤੁਹਾਡੇ ਮਤਲਬ ਖੁਸ਼ ਹੁੰਦੇ ਹੋਣੇ ਤੁਹਾਨੂੰ ਤੁਹਾਡੇ ਨਾਲ ਰਹਿ ਕੇ ਜਾਂ ਤੁਹਾਡੇ ਬਾਰੇ ਸੁਣ ਕੇ ਕਾਫੀ ਉਹਨਾਂ ਨੂੰ ਚੰਗਾ ਲੱਗਦਾ ਹੋਣਾ ਰਾਈਟ ਯੈਸ ਅੱਛਾ ਤੇ ਆਪਣੇ ਫਰੈਂਡਸ ਬਾਰੇ ਕੁਝ ਦੱਸੋ ਕੋਈ ਮਤਲਬ ਉਹਨਾਂ ਨਾਲ ਉਹਨਾਂ ਦੇ ਨਾਲ ਤੁਸੀਂ ਕਿਵੇਂ ਰਹਿੰਦੇ ਹੋ ਕੀ ਕੀ ਗੇਮ ਖੇਡਦੇ ਹੋ ਜਾਂ ਮਸਤੀ ਕਿੰਨੀ ਕੀ ਕਰਦੇ ਹੋ ਫਸਟ ਮੇਰੀ ਫਰੈਂਡ ਆ ਬੈਸਟ ਜੰਨਤ ਉਸ ਤੋਂ ਜਿੰਦਾ ਉਹ ਸਿਸਟਰ ਵਰਗੀ ਲੱਗਦੀ ਮੇਰੇ ਮੈਂ ਉਹਨੂੰ ਸਿਸਟਰ ਸਮਝਦੀ ਤਾਂ ਉਹ ਮੇਰੀ ਵਰਗੀ ਆ ਸੇਮ ਟੂ ਸੇਮ ਸ਼ਕਲ ਵਰਗੀ ਆ ਤਾਂ ਅਸੀਂ ਸੇਮ ਏਜ ਦੇ ਹਾਂ ਤਾਂ ਸੇਮ ਅਸੀਂ ਮੋਟੇ ਦੇ ਹਾਂ ਤਾਂ ਅਸੀਂ ਕਈ ਵਾਰ ਮਿਲ ਕੇ ਖਾ ਲੈਂਦੇ ਤਾਂ ਅਸੀਂ ਮਸਤੀ ਵੀ ਬਹੁਤ ਕਰਦੇ ਕਲਾਸ ਦੇ ਨਾਲ ਉਹਨਾਂ ਓਕੇ ਤੇ ਖਾਣਾ ਮਤਲਬ ਤੁਹਾਨੂੰ ਹੌਬੀਜ਼ ਦੇ ਵਿੱਚ ਸੁਣਿਆ ਆ ਮੈਂ ਕਿ ਤੁਹਾਨੂੰ ਖਾਣਾ ਪਕਾਉਣਾ ਵੀ ਪਸੰਦ ਆ ਯੈਸ ਕੀ ਪਕਾ ਲੈਂਦੇ ਹੋ ਆਟਾ ਗੁੰਨਾ ਹਾਂ ਹਾਂ ਮੈਗੀ ਹਾਂ ਹਾਂ ਚਪਾਤੀ ਓਕੇ ਚਪਾਤੀ ਬਣਾ ਲੈਂਦੇ ਹੋ ਗੋਲ ਗੋਲ ਕਦੀ ਕਦੀ ਦੂਸਰੀ ਬਣ ਜਾਂਦੀ ਮੇਰੀ ਮੇਰੀ
ਓਕੇ ਯਾਨੀ ਨਕਸ਼ੇ ਬਣਾਉਂਦੇ ਹੋ ਓਕੇ ਤੇ ਤੁਸੀਂ ਲਾਈਫ 'ਚ ਜਿੱਦਾਂ ਹੁਣ ਤੁਸੀਂ ਇਸ ਲਾਈਨ ਦੇ ਵਿੱਚ ਆਏ ਬੋਕਸਿੰਗ ਦੇ ਵਿੱਚ ਕੀ ਅਚੀਵ ਕਰਨਾ ਚਾਹੁੰਦੇ ਹੋ ਕੀ ਬਣਨਾ ਚਾਹੁੰਦੇ ਹੋ ਲਾਈਫ 'ਚ ਮੈਰੀਕੋਮ ਬਣਨਾ ਚਾਹੁੰਦੇ ਹੋ ਮਤਲਬ ਜਾਨੀ ਤੁਹਾਡਾ ਆਈਡਲ ਜਿਹੜਾ ਹੈ ਮੈਰੀਕੋਮ ਹੈ ਜੀ ਓਕੇ ਤੇ ਆਪਣੇ ਆਪ ਹੀ ਜਾਂ ਫਿਰ ਦੇਖ ਕੇ ਤੁਹਾਡਾ ਇਹਦੇ ਬਾਰੇ ਜਿੱਦਾਂ ਕਿ ਤੁਸੀਂ ਮੈਰੀਕੋਮ ਬਣਨਾ ਆ ਕਿ ਉਹਨਾਂ ਬਾਰੇ ਦੇਖਦੇ ਵੀ ਆ ਟੀਵੀ ਦੇ ਉੱਤੇ ਜੋ ਪ੍ਰੋਗਰਾਮ ਉਹਨਾਂ ਦੇ ਆਉਂਦੇ ਆ ਜਾਂ ਫਿਰ ਜਿਹੜੇ ਮੈਂ ਹਾਲੇ ਤੱਕ ਮੈਰੀਕੋਮ ਫਿਲਮ 'ਚ ਮੈਨੂੰ ਬਹੁਤ ਵਧੀਆ ਲੱਗਿਆ ਸੀਗਾ ਅਸੀਂ ਦੇਖਣ ਗਏ ਸੀ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਸੀਗਾ ਟੀਮ ਦੇ ਨਾਲ ਗਏ ਸੀ ਪੂਰੇ ਮੈਨੂੰ ਇੰਨੀ ਵਧੀਆ ਲੱਗੀ ਸੀ ਬਹੁਤ ਜ਼ਿਆਦਾ ਵਧੀਆ ਲੱਗੀ ਸੀ ਉਹਦੇ ਵਿੱਚ ਕੀ ਖਾਸ ਲੱਗਾ ਸਭ ਤੋਂ ਜ਼ਿਆਦਾ ਮੈਨੂੰ ਉਹ ਜਦੋਂ ਉਹਨੇ ਫਸਟ 'ਚ ਹਾਰ ਕੇ ਫਿਰ ਜਿੱਤਣ ਦਾ ਸੋਚਿਆ ਮੈਨੂੰ ਬਹੁਤ ਵਧੀਆ ਲੱਗਿਆ ਓਕੇ ਤੇ ਫਿਰ ਮਤਲਬ ਜਾਨੀ ਕਿ ਹੋਰ ਤੁਸੀਂ ਲਾਈਫ 'ਚ ਮਤਲਬ ਕਿੱਥੇ ਤੱਕ ਕੀ ਕਰਨਾ ਚਾਹੁੰਦੇ ਹੋ ਹੋਰ ਕੀ ਕਰਨਾ ਚਾਹੁੰਦੇ ਹੋ ਹੈ ਕਿ ਮਤਲਬ ਜਾਨੀ ਕਿ ਇਸ ਤੋਂ ਇਲਾਵਾ ਵੀ ਕੁਝ ਹੋਰ ਕਰਨਾ ਚਾਹੁੰਦੇ ਹੋ ਜਾਂ ਮੈਂ ਆਹੀ ਕਰਨਾ ਚਾਹੁੰਦੀ ਓਕੇ ਇਹੀ ਕਰਨਾ ਚਾਹੁੰਦੇ ਹੋ ਤੇ ਲਵਲੀ ਤੁਹਾਨੂੰ ਕੋਚਿੰਗ ਜਿੱਦਾਂ ਆ ਕਿੱਥੋਂ ਲੈ ਰਹੇ ਹੋ ਮੈਂ ਫਾਦਰ ਤੋਂ ਲੈ ਗਈ ਹਾਂ ਪਾਪਾ ਉੱਥੋਂ ਕੋਚ ਕਰਕੇ ਆਏ ਸੀਗੇ ਹੈਦਰਾਬਾਦ ਤੋਂ ਉਹਨਾਂ ਨੇ ਪੂਰਾ ਕੋਰਸ ਲਿਆ ਸੀਗਾ ਤਾਂ ਫਿਰ ਸਿਖਾਉਣਾ ਸਟਾਰਟ ਕੀਤਾ ਮੰਮਾ ਨੇ ਸੋਚਿਆ ਸੀਗਾ ਕਿ ਸਾਨੂੰ ਗਰਲਸ ਨੂੰ ਵੀ ਅੱਗੇ ਕਰਨਾ ਚਾਹੀਦਾ ਬੋਇਜ਼ ਵੀ ਆ ਤਾਂ ਗਰਲਸ ਵੀ ਕਰ ਸਕਦੀ ਆ ਕੁਛ ਤਾਂ ਫਿਰ ਸਟਾਰਟ ਕੀਤਾ ਮੰਮਾ ਨੇ ਕੋਰਸ ਲੈ ਕੇ ਆਏ ਤਾਂ ਸਟਾਰਟ ਕੀਤਾ ਸੀਗਾ ਮਤਲਬ ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਆ ਕਿ ਅੱਜ ਕੱਲ੍ਹ ਪੇਰੈਂਟਸ ਜਿਹੜੇ ਆ ਉਹਨਾਂ ਦੀ ਸੋਚ ਜਿਹੜੀ ਆ ਬਦਲ ਰਹੀ ਆ ਪਹਿਲਾਂ ਇਹ ਸਮਾਂ ਹੁੰਦਾ ਸੀਗਾ ਕਿ ਲੜਕੇ ਹੀ ਚਾਹੁੰਦੇ ਸੀਗੇ ਹਰ ਘਰ ਕਹਿੰਦੇ ਸੀਗੇ ਕਿ ਲੜਕਾ ਹੀ ਹੋਵੇ ਔਰ ਜਦੋਂ ਲੜਕੀ ਜਨਮ ਲੈ ਲੈਂਦੀ ਸੀ ਘਰ ਦੇ ਵਿੱਚ ਤਾਂ ਇੱਕ ਸੁੰਨ ਪਸਰ ਜਾਂਦੀ ਸੀ ਘਰ ਦੇ ਵਿੱਚ ਪਰ ਅਜਿਹੇ ਜਿਹੜੇ ਪੇਰੈਂਟਸ ਨੇ ਜਿਵੇਂ ਕਿ ਲਵਲੀਨ ਕਲੇਰ ਦੇ ਪੇਰੈਂਟਸ ਨੇ ਉਹਨਾਂ ਨੇ ਇਹ ਕਿਹਾ ਹੈ ਕਿ ਸਿਰਫ ਲੜਕਾ ਹੀ ਨਹੀਂ ਲੜਕੀ ਵੀ ਅੱਗੇ ਕਰ ਜਾ ਸਕਦੀ ਹੈ ਲੜਕੀਆਂ ਵੀ ਬਹੁਤ ਕੁਝ ਕਰ ਸਕਦੀਆਂ ਲੜਕਿਆਂ ਨਾਲੋਂ ਘੱਟ ਨਹੀਂ ਆ ਅਜਿਹੀ ਸੋਚ ਵਾਲੇ ਅਗਰ ਪੇਰੈਂਟਸ ਜਿਹੜੇ ਆ ਉਹ ਸਾਡੇ ਦੇਸ਼ ਦੇ ਵਿੱਚ ਹੋਣ ਤਾਂ ਸਾਡਾ ਦੇਸ਼ ਕਿਵੇਂ ਨਹੀਂ ਤਰੱਕੀ ਕਰ ਸਕਦਾ ਜਿਵੇਂ ਕਿ ਅੱਜ ਕੱਲ੍ਹ ਅਸੀਂ ਨਿਊਜ਼ ਦੇਖਦੇ ਹਾਂ ਕਿ ਲੜਕੀਆਂ ਜਿਹੜੀਆਂ ਆ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ ਹੈ ਜਨਮ ਤੋਂ ਬਾਅਦ ਮਾਰ ਦਿੱਤਾ ਜਾਂਦਾ ਆ ਸੋ ਉਹ ਤੋਂ ਇਹ ਪਤਾ ਲੱਗਦਾ ਆ ਕਿ ਸਾਡੇ ਦੇਸ਼ 'ਚ ਅਜਿਹੇ ਲੋਕ ਹਜੇ ਵੀ ਹੈਗੇ ਨੇ ਅਜਿਹੀ ਸੋਚ ਰੱਖਦੇ ਨੇ ਜਿਹੜੇ ਕਹਿੰਦੇ ਨੇ ਕਿ ਲੜਕੀਆਂ ਜਿਹੜੀਆਂ ਆ ਉਹ ਸਾਡਾ ਜਿਹੜਾ ਸਿਰ ਆ ਉਹ ਨੀਵਾਂ ਕਰਨਗੀਆਂ ਉੱਚਾ ਨਹੀਂ ਕਰਨਗੀਆਂ ਸੋ ਦੋਸਤੋ ਅੱਜ ਅਸੀਂ ਲਵਲੀਨ ਕਲੇਰ ਦੇ ਨਾਲ ਗੱਲ ਕੀਤੀ ਲਵਲੀਨ ਕਲੇਰ ਜੀ ਤੁਹਾਨੂੰ ਕਿਵੇਂ ਦਾ ਲੱਗਾ ਅੱਜ ਸਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਓਕੇ ਕੀ ਕਹਿਣਾ ਚਾਹੁੰਦੇ ਹੋ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਮੈਨੂੰ ਬਸ ਇਹੀ ਮੈਸੇਜ ਆ ਕਿ ਬੋਇਜ਼ ਨਹੀਂ ਗਰਲਸ ਵੀ ਜ਼ਿਆਦਾ ਕਰ ਸਕਦੀ ਆ ਹਾਂਜੀ ਮਤਲਬ ਇੱਕ ਬੱਚੀ 8 ਸਾਲ ਦੀ ਬੱਚੀ ਜਿਹੜੀ ਆ ਉਹ ਵੀ ਮੈਸੇਜ ਦੇ ਰਹੀ ਆ ਕਿ ਸਿਰਫ ਲੜਕੇ ਹੀ ਨਹੀਂ ਬੋਇਜ਼ ਹੀ ਨਹੀਂ ਗਰਲਸ ਜਿਹੜੀਆਂ ਲੜਕੀਆਂ ਵੀ ਆ ਉਹ ਵੀ ਬਹੁਤ ਕੁਝ ਕਰ ਸਕਦੀਆਂ ਲਾਈਫ ਦੇ ਵਿੱਚ ਪਰ ਇੰਨਾ ਹੈ ਕਿ ਹਾਂ ਸਾਥ ਚਾਹੀਦਾ ਆ ਸਾਨੂੰ ਪੇਰੈਂਟਸ ਦਾ ਸਾਥ ਚਾਹੀਦਾ ਆ ਸਾਨੂੰ ਸਾਡੀ ਫੈਮਿਲੀ ਦਾ ਤਾਂ ਅਸੀਂ ਜਿਹੜੀਆਂ ਲੜਕੀਆਂ ਅਸੀਂ ਬਹੁਤ ਕੁਝ ਕਰ ਸਕਦੀਆਂ ਆ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਹੋਵੇਗਾ ਅਜਿਹੇ ਹੀ ਹੁਨਰ ਮੈਂ ਲੈ ਕੇ ਤੁਹਾਡੇ ਰੂਬਰੂ ਹੁੰਦੀ ਰਹਾਂਗੀ ਉਦੋਂ ਤੱਕ ਲਈ ਮੈਨੂੰ ਰੂਪ ਨੂੰ ਦਿਓ ਇਜਾਜ਼ਤ ਧੰਨਵਾਦ